ਗੋਲਾ ਗੋਲਾ ਵੀ ਸੈੱਟ ਹੋ ਜੂ ਮਿੱਠਾ ਬੱਤੀ ਠੋਕੇ ਉਹ ਛੋਟੂ ਚਾਹ ਲਾ ਉਸਤਾਜ ਲਈ ਘੈਂਟ ਜਿਹੀ ਮਿੱਠਾ ਬੱਤੀ ਠੋਕੇ ਉਸਤਾਜ ਮੈਨੂੰ ਯਾਰ ਇੱਕ ਗਾਣਾ ਆਇਆ ਗਾਲਾ ਯਾਰ ਸੁਣਾ ਦਾ ਉਸਤਾਜ ਸੁਣ ਲਾ ਯਾਰ ਜੇ ਮੈਂ ਨਾ ਕਹੂੰਗਾ ਫਿਰ ਵੀ ਤੂੰ ਸੁਣਾਏਗਾ ਲੁਧਿਆਣੇ ਜਾਣਾ ਸੁਣ ਲਾ ਯਾਰ ਚੱਲ ਰਾਜ ਨਹੀਂ ਤੰਗ ਕਰਦਾ ਯਾਰ ਬੋਲ ਆਏ ਓ ਪਹਿਲਾ ਕੰਮ ਬੈਲੀਆਂ ਨੇ ਬੈਲ ਖੱਟਣੇ ਓ ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ ਓ ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ ਕੋਈ ਆਣ ਕੇ ਮਾਈ ਦਾ ਲਾਲ ਟੱਕਰ ਨੀ ਤੇਰੇ ਦਰ ਤੇ ਆਓ ਦਰ ਸਤਿ ਸ੍ਰੀ ਅਕਾਲ ਜੀ ਪੁੱਤਰ ਤੁਸੀਂ ਲੁਧਿਆਣੇ ਜਾ ਰਹੇ ਹੋ ਹਾਂਜੀ ਹਾਂਜੀ ਅਸੀਂ ਗੱਡੀ ਲੱਦ ਕੇ ਲੁਧਿਆਣੇ ਜਾਣਾ ਜੀ ਮੈਨੂੰ ਲੁਧਿਆਣੇ ਛੱਡ ਦੋਗੇ ਡੁਗਰੀ ਡੁਗਰੀ ਉਸਤਾਜ ਉਹ ਡੁਗਰੀ ਯਾਰ ਆਪਣੇ ਚਮਕੀਲੇ ਉਸਤਾਦ ਦਾ ਪਿੰਡ ਯਾਰ ਬਾਈ ਜੀ ਤੁਸੀਂ ਜਾਣਦੇ ਹੋ ਚਮਕੀਲੇ ਬਾਈ ਨੂੰ ਜਾਣਦਾ ਉਹ ਤਾਂ ਮੇਰੀ ਜਾਨ ਸੀ ਮੈਂ ਸੀ ਉਹਨਾਂ ਦਾ ਸੈਕਟਰੀ ਕੁਲਵਿੰਦਰ ਕੁੱਕੇ ਕੀ ਕਹਿ ਰਹੇ ਹੋ ਉਹ ਛੋਟੂ ਉਹ ਚਾਹ ਨਾ ਪਰੌਂਠੇ ਵੀ ਲਿਆ ਯਾਰ ਬੈਠੋ ਬੈਠੋ ਤੁਸੀਂ ਖੜੇ ਕਰਦੇ ਹੋ ਜੀ ਬੈਠੋ ਬਾਈ ਜੀ ਸਾਨੂੰ ਵੀ ਸੁਣਾਓ ਕੁਝ ਚਮਕੀਲੇ ਬਾਰੇ ਹਾਂਜੀ ਦੱਸੋ ਸਾਨੂੰ ਚਮਕੀਲੇ ਬਾਈ ਦੀ ਬਹੁਤ ਲੰਬੀ ਕਹਾਣੀ ਹੈ ਬਾਈ ਜੀ ਦਾ ਪਿੰਡ ਡੁਗਰੀ ਜ਼ਿਲ੍ਹਾ ਲੁਧਿਆਣਾ ਮੱਧ ਪਰਿਵਾਰ ਚ ਪੈਦਾ ਹੋਏ ਉਹ ਦੋ ਭੈਣਾਂ ਤੇ ਦੋ ਭਰਾਵਾਂ ਦਾ ਚਹੇਤਾ ਵੀਰ ਸੀ ਤੇ ਉਹਨਾਂ ਨੂੰ ਬਚਪਨ ਤੋਂ ਹੀ ਗਾਉਣ ਦਾ ਸ਼ੌਂਕ ਸੀ ਪਤਾ ਨੀ ਕੀ ਕਰਦਾ ਸਾਰਾ ਦਿਨ ਇਹਨੂੰ ਲੱਗਾ ਰਹਿੰਦਾ ਛੱਡ ਇਹਨੂੰ ਕੋਈ ਕੰਮ ਵੀ ਕਰ ਲਿਆ ਕਰ ਚੱਲ ਅੰਦਰ ਚੱਲ ਤੈਨੂੰ ਦੱਸਦੀ ਹਾਂ ਬਾਈ ਜੀ ਦਾ ਆਪਣੀ ਮਾਂ ਨਾਲ ਬਹੁਤ ਪਿਆਰ ਸੀ ਉਹ ਲਾਲ ਚੰਦ ਜਮਲਾ ਜੀ ਤੇ ਢਾਡੀ ਅੰਬਰ ਸਿੰਘ ਸ਼ੌਂਕੀ ਦੇ ਗੀਤਾਂ ਦਾ ਬਹੁਤ ਦੀਵਾਨਾ ਸੀ ਸੱਥ ਵਿੱਚ ਪਿੰਡ ਦੇ ਲੋਕ ਉਸ ਤੋਂ ਗੀਤ ਸੁਣਦੇ ਤੇ ਉਸਦਾ ਮਾਣ ਵੀ ਕਰਦੇ ਬਚਪਨ ਤੋਂ ਹੀ ਉਹਨਾਂ ਨੂੰ ਗੀਤ ਲਿਖਣ ਦਾ ਸ਼ੌਂਕ ਸੀ ਤੇ ਉਹ ਰੱਜ ਕੇ ਸ਼ਰਾਰਤੀ ਵੀ ਸੀ ਰੇੜੀ ਆ ਟੈਰ ਤਾਂ ਮੇਰੀਆਂ ਚੱਪੜੀਆਂ ਵੱਢ ਕੇ ਬਣਾਇਆ ਹੁਣ ਜਾ ਮੇਰਿਆ ਸਾਲਿਆ ਤੇਰੇ ਜੰਮਣ ਵਾਲੇ ਦੀ ਪੱਟੀ ਨਾ ਤੂੰ ਕਹਾਂ ਚਲੇ ਗਿਆ ਹਨੂਮਾਨ ਤੂੰ ਘਰੇ ਚੱਲ ਤੈਨੂੰ ਮੈਂ ਵੱਢਦਾ ਜਾ ਕੇ ਅੱਜ ਮਰ ਗਿਆ ਉਹ ਸੜੀ ਰੱਸੀ ਦੀ ਵੱਟ ਤੇ ਭੈੜੀ ਲੱਤ ਕਦੀ ਸਿੱਧੀ ਹੋਈ ਆ ਨਹੀਂ ਨਾ ਤਾਂ ਫਿਰ ਟੇਢੀ ਜੀ ਸੋਟੀ ਮਾਰ ਕੇ ਸਾਡਾ ਡੇਲਾ ਨਾ ਕੱਢ ਦੀ ਉਧਰ ਰਾਮਲੀਲਾ ਵੇਖ ਹਨੂਮਾਨ ਸਭ ਠੀਕ ਤਾਂ ਹੈ ਮੈਂ ਇਹਨੂੰ ਛੱਡਣਾ ਨਹੀਂ ਅੱਜ ਹਨੂਮਾਨ ਹਨੂਮਾਨ ਹਨੂਮਾਨ
ਜੁੱਤੀ ਸਾਡੇ ਤੇ ਨੀ ਬਈ ਫਿਰਦੇ ਤੈ ਕਿੰਨੀ ਕੁ ਪੀਲੀ ਮੈਂ ਤੇਰਾ ਧਨੀ ਆ ਧਨੀ ਹੈ ਕਰ ਜਾ ਤੇਰੀ ਮੈਂ ਕਦੇ ਤੂੰ ਵੀ ਵਜਾਊਗਾ ਕਦੇ ਰਾਮਲੀਲਾ ਬਣੂਗਾ ਹੁਣ ਮੈਨੂੰ ਹਨੂਮਾਨ ਜੀ ਦਿਸਦਾ ਬਣ ਕੇ ਮੇਰੀ ਤਾਂ ਸਾਰੀ ਲਾਤੀ ਪਤਾ ਨੀ ਅੰਦੀ ਰਾਤ ਨੂੰ ਆ ਕੀ ਕਰਦਾ ਫਿਰਦਾ ਚਲੋ ਮੈਨੂੰ ਤਾਂ ਸੌ ਕੰਮ ਇੱਧਰ ਕਣਕਾਂ ਉੱਧਰ ਕੰਧ ਵਿੱਚ ਕਿਆ ਧਨੀ ਬੇ ਧਨੀ ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ ਕੰਜਰ ਦਿਆ ਪੁੱਤਾ ਇਹਦੇ ਤੋਂ ਵੀ ਕਿਸੇ ਨੇ ਕੁਛ ਖੱਟਿਆ ਵੱਡਾ ਕਵਈਆ ਕੋਈ ਨੀ ਪੁੱਤ ਮੈਂ ਕਰਦਾ ਤੇਰਾ ਕੋਕਾ ਫਿੱਟ ਪਤਾ ਨੀ ਕਿੱਧਰੋਂ ਆਵਾਜ਼ ਆਈ ਜਾਂਦੀ ਹੈ ਤੂੰਬੀ ਦੀ ਭਾਬੀ ਕਿੱਧਰ ਆ ਇਸ ਵੇਲੇ ਭਾਈ ਤੂੰ ਆਪਣੇ ਧਨੇ ਦੀ ਤੂੰਬੀ ਦੀ ਆਵਾਜ਼ ਨੀ ਸੁਣੀ ਭਲਾ ਹਾਂ ਉਸੇ ਦੀ ਉਹ ਬੈਠਾ ਗਈ ਜਾਂਦਾ ਦੱਸ ਰੁੜ ਜਾਣਾ ਨਾ ਹੋਵੇ ਤਾਂ ਘਰੋਂ ਤਾਂ ਮੈਂ ਇਹਨੂੰ ਦਿਹਾੜੀ ਕਰਨ ਲਈ ਭੇਜਿਆ ਇੱਥੇ ਤੂੰਬੀਆਂ ਵਜਾਈ ਜਾਂਦਾ ਬੈਠਾ ਆ ਜਾ ਕਰੀ ਜਾਂਦਾ ਦਿਹਾੜੀ ਆ ਚੱਲ ਚੱਲ ਦਿਖਾ ਮੈਨੂੰ ਲਹੂ ਪੀ ਲਿਆ ਮੈਂ ਦੱਸ ਮੈਂ ਕੀ ਪਿਆਰ ਵਿੱਚ ਖੱਟਿਆ ਵੇ ਰੁੜ ਜਾਣਿਆ ਮਾਂ ਮੇਰਾ ਕੰਨ ਤਾਂ ਛੱਡ ਦੇ ਤਨੀ ਸਾਡੀ ਟੋਪੀਆਂ ਕਿੱਥੇ ਆ ਜੋ ਸਾਰੇ ਟੋਪੀਆਂ ਦੇ ਵੇ ਰੁੜ ਜਾਣਿਆ ਘਰੋਂ ਤਾਂ ਤੈਨੂੰ ਕੱਲਿਆ ਸੀ ਦਿਹਾੜੀ ਕਰਨ ਵਾਸਤੇ ਤੇ ਤੂੰ ਇੱਥੇ ਖੜਾ ਤੂੰਬੀਆਂ ਵਜਾਈ ਜਾਂਦਾ ਓ ਭਾਬੀ ਕੰਨ ਪੱਟੇ ਨਾਲ ਕੁਛ ਨੀ ਬਣਨਾ ਇਹਦੇ ਪੈਰਾਂ 'ਚ ਬੇੜੀ ਪਾਉਣੀ ਪੈਣੀ ਆ ਗੱਲ ਤਾਂ ਤੇਰੀ ਸਹੀ ਆ ਬਾਈ ਪਰ ਇਸ ਨਿਕੰਮੇ ਨੂੰ ਸਾਕ ਕਰਾਊ ਕੌਣ ਓ ਮੈਂ ਹੈਗਾ ਪੱਕੀ ਗੱਲ ਐ ਓ ਲੈ ਅੱਗੇ ਕਦੇ ਝੂਠ ਬੋਲਿਆ ਤੈਂ ਕਦੇ ਸੱਚ ਬੋਲਿਆ ਵੀ ਆਤਾ ਆ ਜਾਂ ਮੈਂ ਨੀ ਕਰਾਉਂਦਾ ਪਿਆ ਲੈ ਕੋਈ ਨੀ ਤੈਨੂੰ ਤਾਂ ਸਾਕ ਕਰਾ ਕੇ ਹਟੂ ਐਸਾ ਟੰਕਾ ਫਟ ਕਰੂ ਤੇਰੀ ਕਿਤੇ ਨਾ ਕਿਤੇ ਟੁੰਗੀ ਫਸਾ ਕੇ ਹਟੂ ਆ ਚਲੀਏ ਮਿਹਨਤ ਮਜ਼ਦੂਰੀ ਕਰਨ ਦੇ ਨਾਲ ਨਾਲ ਉਹ ਸਮਾਂ ਕੱਢ ਕੇ ਰਿਆਜ਼ ਵੀ ਕਰਦਾ ਸੀ ਆਪ ਹੀ ਤਰਜਾ ਬਣਾਉਂਦਾ ਤੇ ਆਪ ਹੀ ਤੁੰਬੀ ਲਗਾਉਂਦਾ ਸੀ ਖੁਸ਼ਖਬਰੀ ਦੱਸੀ ਨਾ ਭਰਜਾਈਏ ਪਾਗਲ ਹੋ ਜਾਏਗੀ ਸੁਣ ਕੇ ਇਹੋ ਜਿਹੀ ਕਿਹੜੀ ਖੁਸ਼ਖਬਰੀ ਛੇਤੀ ਦੱਸ ਮੈਂ ਤਾਂ ਸਬਰ ਨੀ ਹੁੰਦਾ ਬਾਈ ਇਹੋ ਜਿਹੀ ਨੂੰ ਭਾਲ ਕੇ ਦਿੱਤੀ ਹੈ ਬਖਤੌਰੇ ਦੇ ਗੁਣ ਗਾਏਗੀ ਸਾਰੀ ਉਮਰ ਬਸ ਬਾਈ ਮੈਨੂੰ ਇਹੋ ਜਿਹੀ ਨੂੰ ਚਾਹੀਦੀ ਸੀ ਜਿਹੜੀ ਆਉਂਦੇ ਸਾਰ ਘਰ ਦਾ ਸਾਰਾ ਕੰਮ ਧੰਦਾ ਸੰਭਾਲ ਲਵੇ ਆ ਲਓ ਆ ਗਿਆ ਮੇਰਾ ਧਨੀਆ ਪੁੱਤ ਵੀ ਕੀ ਗੱਲ ਤਾਂ ਬੜਾ ਕਸੂਤਾ ਜਿਹਾ ਹੋ ਕੇ ਦੇਖਦਾ ਕੋਕੇ ਜੜਦੇ ਵਿਆਹ ਪੱਕਾ ਕਰਦਾ ਤੇਰਾ ਜਿਵੇਂ ਕਹਿੰਦੇ ਆ ਜਦੋਂ ਆ ਗਈ ਰੰਨ ਫੇਰ ਵੇਖੂ ਕਿਵੇਂ ਵਿੰਨੀ ਦੇ ਆ ਕੰਨ ਸਹੀ ਗੱਲ ਹੈ ਬਾਈ ਤਾਇਆ ਤੈਂ ਮੇਰਾ ਕੁੰਡਾ ਕਰਾ ਦਿੱਤਾ ਨਾ ਓਏ ਕੁੰਡਾ ਨਹੀਂ ਕੀਤਾ ਕੁੰਡੀ ਵਿੱਟ ਕੀਤੀ ਆ ਮੈਂ ਕਹਿੰਦਾ ਝੂਠ ਬੋਲਿਆ ਨਾ ਬਾਈ ਆ
ਰੰਗਤਾ ਰੰਗਤਾ ਹੁਣ ਪਤਾ ਲੱਗੂ ਚੱਲ ਜਿਉਂਦੇ ਰਹੋ ਦੁੱਤੀ ਪੁੱਤੀ ਫੜੋ ਵੱਡੀਆਂ ਉਮਰਾਂ ਵਾਲੇ ਹੋਵੋ ਲੈ ਪੁੱਤ ਖਾ ਲਾ ਲੈ ਮੇਰਾ ਪੁੱਤ ਤੂੰ ਵੀ ਖਾ ਲਾ ਆ ਜਾ ਚਲੋ ਅੰਦਰ ਸਹੀ ਵਜਾਈਆਂ ਜਦ ਉਹ ਤੇ ਜਾ ਕੇ ਬਹਿੰਦੇ ਆ ਲੈ ਐਵੇਂ ਭਾਬੀ ਲਾ।